ਕੀਤਾ ਜੀ ਪ੍ਰੈਸ ਕਾਨਫਰੰਸ ਅੱਜ ਦੀ ਪ੍ਰੈਸ ਕਾਨਫਰੰਸ ਦਾ ਜੀ ਸਾਡਾ ਮੋਟਿਵ ਹੈ ਕਿ ਸਾਡੀ ਜਿਹੜੀ ਨਸ਼ੇ ਖਿਲਾਫ ਔਰ ਭੈੜੇ ਅਨਸਰਾਂ ਦੇ ਖਿਲਾਫ ਕੰਟੀਨਿਊ ਡਰਾਈਵ ਚੱਲ ਰਹੀ ਹੈ ਪੂਰੇ ਪੰਜਾਬ ਪੁਲਿਸ ਦੀ ਉਸ ਦੇ ਤਹਿਤ ਹੀ ਖੰਨਾ ਪੁਲਿਸ ਨੂੰ ਪਿਛਲੇ ਦਿਨੀ ਸਫਲਤਾ ਮਿਲੀ ਹੈ ਸਾਡੇ ਦੋ ਵਧੀਆ ਰਿਕਵਰੀਜ਼ ਹੈਗੀ ਖੰਨਾ ਸਬ ਡਿਵੀਜ਼ਨ ਦੀ ਇਹਦੇ 'ਚ ਸਾਡੀ ਐਸ ਪੀ ਡੀ ਪ੍ਰਗਿਆ ਜੈਨ ਮੈਮ ਉਹਨਾਂ ਦੀ ਸੁਪਰਵਿਜ਼ਨ 'ਚ ਡੀ ਐਸ ਪੀ ਖੰਨਾ ਕਰਨੈਲ ਆਪਣੇ ਇੰਚਾਰਜ ਸੀ ਆਈ ਏ ਇੰਸਪੈਕਟਰ ਅਮਨ ਐਸ ਐਚ ਓ ਸਦਰਨ ਇੰਸਪੈਕਟਰ ਹਰਦੀਪ ਐਸ ਐਚ ਓ ਸਿਟੀ 2 ਇੰਸਪੈਕਟਰ ਨਛੱਤਰ ਔਰ ਸਾਡਾ ਜਿਹੜਾ ਐਂਟੀ ਨਾਰਕੋਟਿਕ ਸੈੱਲ ਦੇ ਇੰਚਾਰਜ ਹੈ ਜਗਜੀਵਨ ਇਹਨਾਂ ਨੇ ਵਧੀਆ ਕਾਰਗੁਜ਼ਾਰੀ ਕੀਤੀ ਹੈ ਜਿਹਦੇ 'ਚ ਸਾਨੂੰ ਸਦਰ 'ਚ ਤਿੰਨ ਦੋਸ਼ੀ ਅਸੀਂ ਫੜੇ ਉਹਦੇ 'ਚ ਸਾਨੂੰ ਤਿੰਨ ਪਿਸਟਲ ਔਰ 44 ਜ਼ਿੰਦਾ ਰਾਊਂਡ ਬਰਾਮਦ ਹੋਏ ਔਰ ਜਿਹੜਾ ਸਿਟੀ 2 'ਚ ਸਾਨੂੰ 3 ਕਿਲੋ ਅਫੀਮ ਦੀ ਕਮਰਸ਼ਲ ਐਂਡੀਪੀਐਸ ਦੀ ਰਿਕਵਰੀ ਹੋਈ ਹੈ ਇਹਦੀ ਡਿਟੇਲ 'ਚ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਸਦਰ ਖੰਨੇ ਦਾ ਮੈਟਰ ਹੈ ਉਹਦੇ 'ਚ 25 ਮਾਰਚ ਨੂੰ ਜਿਹੜਾ ਐਸ ਐਚ ਓ ਥਾਣਾ ਸਦਰ ਹੈ ਉਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਦੋ ਵਿਅਕਤੀ ਇੱਕ ਦਾ ਨਾਂ ਵਰੁਣ ਸੂਰੀ ਔਰ ਦੂਜਾ ਅਮਨਦੀਪ ਸਿੰਘ ਖੁਰਾਨਾ ਇਹ ਦੋਨੋਂ ਲੁਧਿਆਣਾ ਦੇ ਰਹਿਣ ਵਾਲੇ ਨਜਾਇਜ਼ ਅਸਲਾ ਕੈਰੀ ਕਰ ਰਹੇ ਅਤੇ ਇਹ ਦੋਨੋਂ ਮੁੰਡੇ ਫੋਰਚੂਨਰ ਗੱਡੀ 'ਚ ਖੰਨਾ ਤੋਂ ਲੁਧਿਆਣਾ ਵੱਲ ਨੂੰ ਆ ਰਹੇ ਸੀਗੇ ਅਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਅਤੇ ਫਿਰ ਐਸ ਐਚ ਓ ਸਦਰ ਨੇ ਐਫ ਆਈ ਆਰ ਨੰਬਰ 54 25 ਮਾਰਚ 2023 ਨੂੰ ਅੰਡਰ ਆਰਮਸ ਐਕਟ ਰਜਿਸਟਰ ਕੀਤਾ ਅਤੇ ਦੌਰਾਨੇ ਤਫਤੀਸ਼ ਜਿਹੜਾ ਚੌਂਕੀ ਇੰਚਾਰਜ ਹੈ ਕੋਰਟ ਉਹਦੇ ਵੱਲੋਂ ਨਾਕਾਬੰਦੀ ਕਰਕੇ ਇਹਨਾਂ ਦੋਨਾਂ ਨੂੰ ਕਾਬੂ ਕੀਤਾ ਗਿਆ ਅਤੇ ਇਹਨਾਂ ਦੀ ਸਰਚ 'ਚ ਜਿਹੜਾ ਵਰੁਣ ਸੂਰੀ ਹੈ ਉਹਦੇ ਤੋਂ ਇੱਕ ਪਿਸਟਲ ਬਰਾਮਦ ਹੋਈ 32 ਬੋਰ ਉਹਦੇ ਨਾਲ 2 ਲਾਈਵ ਰਾਊਂਡਸ ਅਤੇ ਜਿਹੜਾ ਅਮਨਦੀਪ ਸਿੰਘ ਹੈ ਉਸ ਤੋਂ ਮੌਕੇ 'ਤੇ 2 ਜ਼ਿੰਦਾ ਕਾਰਤੂਸ ਬਰਾਮਦ ਹੋਏ ਸੀ ਅਤੇ ਡਿਊਰਿੰਗ ਫਰਦਰ ਇਨਵੈਸਟੀਗੇਸ਼ਨ ਜਿਹੜਾ ਅਮਨਦੀਪ ਖੁਰਾਨਾ ਇਸ ਪਾਸੋਂ 1 ਪਿਸਟਲ 32 ਬੋਰ ਔਰ 40 ਲਾਈਵ ਰਾਊਂਡਸ ਬਰਾਮਦ ਕੀਤੇ ਗਏ ਸੀ ਅਤੇ ਇਸੇ ਤਰ੍ਹਾਂ ਅਸੀਂ ਤਫਤੀਸ਼ ਨੂੰ ਜਾਰੀ ਕੀਤਾ ਅਤੇ ਸਾਨੂੰ ਦੌਰਾਨੇ ਤਫਤੀਸ਼ ਪਤਾ ਲੱਗਿਆ ਕਿ ਜਿਹੜੇ 32 ਬੋਰ ਦੇ ਪਿਸਟਲ ਔਰ 44 ਲਾਈਵ ਰਾਊਂਡਸ ਹੈ ਇਹ ਇੱਕ ਦੀਪਕ ਕੁਮਾਰ ਉਰਫ ਦੀਪੂ ਜਿਹੜਾ ਗੰਗਾਨਗਰ ਰਾਜਸਥਾਨ ਦਾ ਰਹਿਣ ਵਾਲਾ ਹੈ ਇਹਦੇ ਤੋਂ ਇਹਨਾਂ ਨੇ ਇਸ ਤੋਂ ਲੈ ਕੇ ਆਏ ਸੀ ਅਤੇ ਅਸੀਂ 29 ਮਾਰਚ ਨੂੰ ਜਿਹੜਾ ਇਹ ਦੀਪਕ ਕੁਮਾਰ ਉਫ ਦੀਪੂ ਹੈ ਇਹਨੂੰ ਇਸ ਪਰਚੇ 'ਚ ਨਾਮਜ਼ਦ ਕੀਤਾ ਅਤੇ ਅਸੀਂ ਐਸ ਪਰ ਲਾਅ ਇਹਦੇ ਵਾਰੰਟ ਅਰੈਸਟ ਦੇ ਗ੍ਰਿਫਤਾਰੀ ਵਾਰੰਟ ਹਾਸਲ ਕੀਤੇ ਅਤੇ ਇਹਨੂੰ 2 ਅਪ੍ਰੈਲ ਨੂੰ ਗ੍ਰਿਫਤਾਰ ਕੀਤਾ ਅਤੇ ਜਿਹੜਾ ਦੀਪੂ ਹੈ ਇਸ ਪਾਸੋਂ ਵੀ ਸਾਨੂੰ 1 ਪਿਸਟਲ 32 ਬੋਰ ਬਰਾਮਦ ਹੋਈ ਹੈ ਔਰ ਫਿਲਹਾਲ ਇਹ ਸਾਡੇ ਕੋਲ ਪੁਲਿਸ ਰਿਮਾਂਡ 'ਤੇ ਆ ਅਸੀਂ ਇਹਦੇ 'ਚ ਵੈਰੀਫਾਈ ਕਰ ਰਹੇ ਕਿ ਹੋਰ ਕਿਹੜਾ ਇਸ ਜਿਹੜਾ ਆਰਮ ਸਮਗਲਿੰਗ ਦਾ ਸਾਰਾ ਕਿੱਸਾ ਇਹਦੇ 'ਚ ਕੌਣ ਹੋਰ ਇਨਵੋਲਵ ਹੋ ਸਕਦਾ ਸੋ ਇਸ ਕੇਸ 'ਚ ਸਾਨੂੰ ਟੋਟਲ 3 ਪਿਸਟਲਸ 32 ਬੋਰ ਔਰ 44 ਜ਼ਿੰਦਾ ਰਾਊਂਡ ਬਰਾਮਦ ਹੋਏ ਔਰ ਜਿਹੜੀ ਫੋਰਚੂਨਰ ਗੱਡੀ ਹੈ ਉਹ ਵੀ ਸਾਡੇ ਕੋਲ ਹੈਗੀ ਹੈ ਅਤੇ ਇਸ ਕੇਸ 'ਚ ਜਿਹੜਾ ਵਰੁਣ ਸੂਰੀ ਹੈ ਲੁਧਿਆਣੇ ਦਾ ਇਹਦਾ ਪ੍ਰਾਇਰ ਕ੍ਰਿਮੀਨਲ ਬੈਕਗਰਾਊਂਡ ਹੈ ਇਹਦੇ 'ਤੇ ਇੱਕ ਐਕਸਾਈਜ਼ ਦਾ ਪਰਚਾ ਹੋਇਆ ਸੀ 2021 'ਚ ਸਦਰ ਫਗਵਾੜੇ 'ਚ ਅਤੇ ਜਿਹੜਾ ਦੂਸਰਾ ਕੇਸ ਹੈ ਵਰੁਣ ਅਤੇ ਅਮਨਦੀਪ ਨੇ ਮੈਡਮ ਜਿਹੜੇ ਅਤੇ ਇਹ ਵੀ ਪਤਾ ਲੱਗਿਆ ਕਿਸੇ ਇਹ ਇਕੱਠ ਰੈਲੀ 'ਚ ਸੀਗੇ ਜਾਂ ਫਿਰ ਕਿਸੇ ਪੋਲੀਟੀਕਲ ਇਹਦਾ ਬੈਕਗਰਾਊਂਡ ਹੈ ਕੋਈ ਇਹਦੇ ਨਹੀਂ ਜੀ ਇਹ ਤਾਂ ਸਾਡੇ ਤਫਤੀਸ਼ 'ਚ ਨਹੀਂ ਆਇਆ ਅਸੀਂ ਤਾਂ ਇਹਨੂੰ ਸ਼ੱਕ ਦੇ ਬਿਨਾਂ 'ਤੇ ਰਾਊਂਡ ਅਪ ਕੀਤਾ ਅਤੇ ਨਾ ਤਾਂ ਰਿਕਵਰੀ ਹੋਈ ਹੈ ਜਿਸ ਵੇਲੇ ਕਿਉਂ ਕੈਰੀ ਕਰਕੇ ਜਾ ਰਹੇ ਸੀ ਕੋਈ ਬਾਤ ਜੀ ਅਸੀਂ ਹੁਣ ਤਫਤੀਸ਼ 'ਚ ਦੇਖਦੇ ਹਾਲੇ ਤੱਕ ਤਾਂ ਇੱਦਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਬਟ ਜੇ ਕੁਛ ਆਉਂਦਾ ਤਾਂ ਅਸੀਂ ਤੁਹਾਡੇ ਨੋਟਿਸ 'ਚ ਲੱਗੇ ਜਿਹੜਾ ਦੀਪੂ ਜਿਹੜੇ ਦੀਪੂ ਆ ਜਿਹੜਾ ਇਹਨਾਂ ਨੂੰ ਹਥਿਆਰ ਸਪਲਾਈ ਕਰਦਾ ਸੀ ਕੋਈ ਹੋਰ ਗੈਂਗਸਟਰ ਨੂੰ ਵੀ ਹਥਿਆਰ ਸਪਲਾਈ ਕਰਦਾ ਸੀ ਇੱਥੇ ਫਿਲਹਾਲ ਜੀ ਸਾਡੀ ਰਿਮਾਂਡ 'ਚ ਹੈਗਾ ਲੈਟਸ ਸੀ ਕੋਈ ਇੱਦਾਂ ਦੀ ਗੱਲ ਪਤਾ ਲੱਗਦੀ ਹੈ ਤਾਂ ਹੁਣ ਤੱਕ ਤਾਂ ਇੱਦਾਂ ਕੁਛ ਸਾਹਮਣੇ ਨਹੀਂ ਆਇਆ ਮੈਡਮ ਕਿਹੜੀ ਜਗ੍ਹਾ ਤੋਂ ਫੜੇ ਗਏ ਨੇ ਜੀ ਜੀ ਜਿਹੜੇ ਹੈਗੇ ਵਰੁਣ ਔਰ ਅਮਨਦੀਪ ਇਹ ਤਾਂ ਸਾਡੇ ਏਰੀਆ 'ਚੋਂ ਹੀ ਫੜੇ ਗਏ ਆ ਪਰ ਜਿਹੜਾ ਦੀਪਕ ਕੁਮਾਰ ਹੈ ਇਹਨੂੰ ਅਸੀਂ ਇਹਦਾ ਅਰੈਸਟ ਵਾਰੰਟ ਲੈ ਕੇ ਇਹਨੂੰ ਉੱਥੋਂ ਹੀ ਗ੍ਰਿਫਤਾਰ ਕੀਤਾ ਆਪਣੇ ਏਰੀਆ 'ਚੋਂ ਕਿਹੜੀ ਜਗ੍ਹਾ ਤੋਂ ਕਿੱਥੋਂ ਫੜੇ ਗਏ ਨੇ ਅੱਛਾ ਆਪਣੇ ਹੈਗਾ ਜੀ ਆਪਣੇ ਚੌਕੀ ਕੋਰਟ ਦੇ ਏਰੀਆ 'ਚ ਹੋਇਆ ਐਗਜ਼ੈਕਟ ਕਿਸ ਤਰ੍ਹਾਂ ਬਣੇ ਮੈਡਮ ਨਾਕਾਬੰਦੀ ਕੀਤੀ ਸੀ ਜਾਂ ਗੁਪਤ ਸੂਚਨਾ ਨਾਕਾਬੰਦੀ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਦੋਨੋਂ ਬੰਦੇ ਆਪਣੀ ਗੱਡੀ 'ਚ ਆ ਰਹੇ ਤੇ ਇਹਨਾਂ ਕੋਲ ਨਾਜਾਇਜ਼ ਅਸਲਾ ਹੈ ਤੇ ਐਫ ਆਈ ਆਰ ਲੌਂਚ ਕਰਕੇ ਉਸ ਤੋਂ ਬਾਅਦ ਅਸੀਂ ਦੌਰਾਨੇ ਨਾਕਾਬੰਦੀ ਨਾਲ ਲੜੇ ਸੀ ਨਾਕਾਬੰਦੀ ਦੌਰਾਨ ਹਾਂਜੀ ਹਾਂਜੀ ਤੇ ਮੈਮ ਇਹਨਾਂ ਦੀ ਬੈਕਗ੍ਰਾਉਂਡਸ ਕੀ ਨੇ ਕੀ ਇਹ ਜਿਹੜਾ ਵਰੁਣ ਹੈ ਇਹਦੇ 'ਤੇ ਤਾਂ ਕ੍ਰਿਮੀਨਲ 1 ਪਰਚਾ ਐਕਸਾਈਜ਼ ਦਾ ਦਰਜ ਹੈ ਜਿਹੜਾ ਅਮਨਦੀਪ ਹੈ ਹੁਣ ਤੱਕ ਇਹਦੇ ਤੋਂ ਕੋਈ ਪ੍ਰਾਇਰ ਕ੍ਰਿਮੀਨਲ ਹਿਸਟਰੀ ਨਹੀਂ ਸਾਹਮਣੇ ਆਈ ਹੈ ਔਰ ਦੀਪਕ ਵੀ ਰਾਜਸਥਾਨ ਨੂੰ ਬਿਲੋਂਗ ਕਰਦਾ ਤੇ ਹੁਣ ਤੱਕ ਸਾਡੇ ਸਾਹਮਣੇ ਨਹੀਂ ਆਇਆ ਕਿ ਕੋਈ ਹੋਰ ਐਫ ਆਈ ਆਰ ਹੈਗਾ ਜੀ ਸਿਟੀ 2 ਏਰੀਆ ਦਾ ਇਹਦੇ 'ਚ ਵੀ ਐਸ ਪੀ ਡੀ ਦੀ ਸੁਪਰ ਡਿਵੀਜ਼ਨ ਹੇਠ ਡੀ ਐਸ ਪੀ ਖੰਨਾ ਔਰ ਇੰਸਪੈਕਟਰ ਨਛੱਤਰ ਸਿੰਘ ਜਿਹੜੇ ਐਸ ਐਚ ਓ ਸਿਟੀ 2 ਹੈਗੇ ਸੀ ਆਈ ਏ ਔਰ ਸਾਡੀ ਜਿਹੜੇ ਜਗਜੀਵਨ ਰਾਮ ਇੰਚਾਰਜ ਐਂਟੀ ਨਾਰਕੋਟਿਕਸ ਹੈ ਇਹਨਾਂ ਦੀ ਟੀਮ ਕੰਟੀਨਿਊ ਲੱਗੀ ਹੋਈ ਹੈ ਕਿ ਐਨ ਡੀ ਪੀ ਐਸ ਔਰ ਇਸ ਤਰ੍ਹਾਂ ਦੇ ਜਿੰਨੇ ਵੀ ਮਾੜੇ ਅਨਸਰ ਹੈ ਉਹਨਾਂ ਨੂੰ ਅਸੀਂ ਕਾਬੂ ਕਰਨਾ ਇਸੇ ਤਹਿਤ ਅਸੀਂ 4 ਅਪ੍ਰੈਲ ਨੂੰ ਮੁਕੱਦਮਾ 61 ਲੌਂਚ ਕੀਤਾ ਅੰਡਰ ਐਨ ਡੀ ਪੀ ਐਸ ਐਕਟ ਇਹਦੇ 'ਚ ਸਾਨੂੰ ਜਿਹੜਾ ਮੁੱਖ ਅਫਸਰ ਥਾਣਾ ਸਿਟੀ 2 ਹੈ ਇਹਨਾਂ ਨੂੰ ਡਿਊਰਿੰਗ ਚੈਕਿੰਗ ਇੱਕ ਬੰਦਾ
ਅਮਲੋਹ ਚੌਂਕ ਖੰਨਾ ਵਿਖੇ ਮੌਜੂਦ ਮਿਲਿਆ, ਜਿਹਨੇ ਆਪਣੇ ਬੈਗ ਇੱਕ ਬੈਕਪੈਕ ਜਿਹੜਾ ਹੁੰਦਾ ਹੈ ਉਹ ਆਪਣਾ ਭਾਰਾ ਜਿਹਾ ਆਪਣੇ ਮੋਢਿਆਂ ਤੇ ਰੱਖ ਕੇ ਆ ਰਿਹਾ ਸੀ, ਜਿਹਨੂੰ ਇਹਨਾਂ ਨੇ ਸ਼ੱਕ ਦੇ ਬਿਨਾਂ ਤੇ ਰੋਕਿਆ। ਔਰ ਪੁੱਛਗਿੱਛ ਚ ਪਤਾ ਲੱਗਿਆ ਕਿ ਇਹਦਾ ਨਾਂ ਸਤਿੰਦਰ ਕੁਮਾਰ ਹੈ ਔਰ ਇਹ ਪਿੰਡ ਲਾਟ ਵਿਲਾ ਜ਼ਿਲ੍ਹਾ ਗਯਾ ਬਿਹਾਰ ਦਾ ਰਹਿਣ ਵਾਲਾ ਹੈ। ਤੇ ਉਹਨੇ ਕਿਹਾ ਕਿ ਮੈਂ ਆਪਣੀ ਜਿਹੜੀ ਚੈਕਿੰਗ ਹੈ ਇੱਕ ਅਫਸਰ ਗਜ਼ਟਡ ਆਫਿਸਰ ਤੋਂ ਕਰਾਉਣਾ ਚਾਹੁੰਦਾ। ਤਾਂ ਮੌਕੇ ਤੇ DSP ਖੰਨਾ ਕਰਨੈਲ ਉੱਥੇ ਪਹੁੰਚੇ ਤੇ ਇਹਦੀ ਜਦੋਂ ਚੈਕਿੰਗ ਹੋਈ ਤੇ ਉਹਦੇ ਪਾਸੋਂ 3 ਕਿਲੋ ਅਫੀਮ ਬਰਾਮਦ ਹੋਈ ਹੈ ਜੋ ਕਿ ਇੱਕ NDPS ਦੀ ਕਮਰਸ਼ੀਅਲ ਕੁਆਂਟਿਟੀ 'ਚ ਆਉਂਦਾ ਹੈ। ਇਸ ਕਰਕੇ ਤੇ FIR ਨੰਬਰ 61 ਅੰਡਰ 18 61 85 NDPS ਐਕਟ ਦਰਜ ਹੋਈ ਹੈ CT2 ਥਾਣੇ 'ਚ। ਔਰ ਇਹ ਵੀ ਹੁਣ ਸਾਡੇ ਕੋਲ ਰਿਮਾਂਡ ਤੇ ਹੈ ਤੇ ਅਸੀਂ ਦੇਖਦੇ ਹਾਂ ਵੀ ਕਿਹੜੀ ਫਾਰਵਰਡ ਐਂਡ ਬੈਕਵਰਡ ਲਿੰਕੇਜ ਨਿਕਲਦੀ ਹੈ। ਮੈਡਮ ਜੀ ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੇ ਸਪਲਾਈ ਕਰਨੀ ਕੋਈ ਜੀ? ਫਿਲਹਾਲ ਤਾਂ ਅਸੀਂ ਪਰਚਾ ਦਰਜ ਕੀਤਾ ਹੈ, ਲੈਟਸ ਸੀ ਅੱਗੇ ਕੀ ਪਤਾ ਲੱਗਦਾ। ਉਹਦੇ ਰਹਿਣ ਵਾਲਾ ਬਿਹਾਰ ਦਾ ਹੈ, ਇਸ ਨਾਟ ਲੋਕਲ। ਮੈਡਮ ਕੁਝ ਸਮਾਂ ਤੋਂ ਲੱਗਦਾ ਕਿ ਕੋਰੀਅਰ ਬੋਏ ਬਣਾ ਰਹੇ ਸੀ ਜੀ। ਟੂ ਅਰਲੀ ਟੂ ਟੈਲ, ਅਸੀਂ ਰਿਮਾਂਡ ਚ ਦੇਖਾਂਗੇ। ਠੀਕ ਹੈ, ਥੈਂਕ ਯੂ। ਖੰਨਾ ਤੋਂ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।